होला मोहल्ला ओलंपिक खेडां 2024 श्री आनंदपुर साहब दे विच शुरू हो चुके हैं जी। रश ही रश होना, गुरु दियां लाडलियां फौजां सारे पासे घोड़े ही घोड़े, लेडीज वगैरह है कि इन्हां नूं रोजगार मिलता है। ठीक है जी, ट्रालियां भर भर के संगतां पूरे पंजाब तों बाहरों पंजाब दे बाहरों भी आ चुकी है आनंदपुर साहब दे विच। तुसीं कदों आ रहे हो भी मैनूं कमेंट करके दस्सिओ। पहला स्थान बच्चे ने लिया है, उहदे विच है जी गुरवीर सिंह। सति श्री अकाल जी, तुसीं देख रहे हो यूट्यूब ते APS परम चैनल ते मैं हाँ जी परमप्रीत सिंह। अज दा वलॉग करदे हां शुरू। अज दे वलॉग दे विच श्री आनंदपुर साहब दे विच कौमी त्यौहार होला मोहल्ला शुरू हो चुकिआ। की पूरा माहौल है इत्थे दा, की होऊंगा उह सारा कुछ अज दे वलॉग दे विच असीं तुहानूं दसांगे। बने रहो साडे नाल। गुरद्वारा तख्त श्री केसगढ़ साहब दे बिल्कुल सामने असीं इस टाइम खड़े ते संगत रश शुरू हो गया। अज होगी 21 तरीक ते उधरों पूरे प्रबंध है, इत्थे कैमरे भी लग गए तां जो कोई गलत ना हरकत हो सके। ते नहंग सिंघां फौज, गुरु दी लाड़दियां फौजां वह भी आ गई, घोड़े भी आ गए। ठीक है, तो असं हूँ जा रहे से इधर, मैं क्या मैं देख के आव कि माहौल बन गया ते पूरी संगत आ गई है। तो हजे आनंदपुर साहब ये अज होगी 21 तरीक कीरतपुर साहब के होला मोहल्ला आरंभ होया। अज तो 21-22-23 कीरतपुर साहब तो 24-25-26 आनंदपुर साहब, तो हजे 24 तरीक आनंदपुर साहब शुरू होना है होला मोहल्ला। तो अज तुसी देख लो 21 तरीक नूं सवेरे 9 बजे तो आनंदपुर साहब किन्ना रश हो गया। इस एरिए दे विच जिथे असी आ गए गुरद्वारा शहीदी बाग दे कोल, इधर रश बहुत ज़्यादा है। हजे दूजे पासे रश घट है, तो इधर बहुत ज़्यादा संगत आ गई है। हुण अज भी देखो एक गुरद्वारा शहीदी बाग साहब श्री आनंदपुर साहब, वाहेगुरु सच्चे पातशाह। छोले बना के आते हैं बाहरों पिंडों दे पिंड। हाँ देखो मोटरसाइकिल भी खड़े है, तो गुरद्वारा साहब असी भी अंदर दर्शन करे आईए, क्योंकि हजे थोड़ी रश घट है, नहीं बाद विच बहुत रश ज़्यादा होने लग पैना। शहीदी देगा वो इत्थे बन गई, बड़े बड़े लैवल है ना, कंडे कंडे बर्तन है इत्थे। ये पर हजे शुरू की नहीं, साफ सुथरिया कर लिया इन्होंने बर्तन। वाहे खालसा वाहे फतेह। देगा बन रही है जी, चढ़ती कला जी, देगा स्टार्ट है। कितना टाइम लग जू, होर डेढ़ घंटा हो रहे हैं जी। लो बाबा जी, इधर बस भी बना लेंगे हाँ गल है कि बाबा जी सारे पास थानू असी बाबा जी वीडियो बना रहे हैं। उधर देगा चल रही है, कहते डेढ़ घंटा लग जाना बनन, समान सारा कुछ इन्होंने बिच पाता, मेहनत लगती है। देखो बाबा जी सारा डेढ़ घंटा ए चलाना, वो एडा भारी है महाराज, एवं थोड़ी फिर जाके कितने देग बनती है। शहीदी देग फिर चढ़ती है कला च रेंदे बंदे, नहंग सिंह देग छक गया। देखो एक जना चलो सिंह कर लेंदा, दूजा सिंह फिर नाल ही नाल ये कंटिन्यू चलता, ता जाके फिर समान बनता हो। तो पूरी श्रद्धा भावना के नाल ऐ नहीं है कि अपने मूंह सब कुछ ढक के नंगे पैरी साफ सुथरा फिर तैयार, ये होंगी गुरु महाराज जी की फिर आशीर्वाद ऐदा मानता। क्यों बाबा जी मोहल्ले दे विच श्री आनंदपुर साहब जदों घोड़ दौड़ हुंदा है मोहल्ले वाले दिन, गुरद्वारा शहीदी बाग दे विच ए मेन गढ़ इत्थों स्टार्ट हुंदा है मोहल्ला। गुरद्वारा शहीदी बाग श्री आनंदपुर साहब दे विच जदों ये 26 तरीक नूं सवेरे उदों देखण वाला होना, इत्थे रश ही रश होना, गुरु दियां लाड़लियां फौजां सारे पासे घोड़े ही घोड़े, इत्थों वे शुरू हुंदा मोहल्ला श्री आनंदपुर साहब दे विच। साहिब श्री गुरु गोबिंद सिंह जी ने उदों इत्थों स्टार्ट कीता सी, इत्थे असीं दर्शन कर ले। बहुत वधिया संगतां देखो दूरों दूरों आ रही, पुलिस वाले भी इत्थे आए हैं पूरे पंजाब तो। अपने पुलिस वालियां दी एक गल मैं हमेशा देखता, जो भी ये गुरद्वारा साहब जाते हैं ना किसी भी धार्मिक स्थान पर, तो यह अपनी बैल्ट है उतार के जाते हैं, ये इन्हां दी बहुत वधिया चीज़ है। देखो इन्हें बैल्ट उतार के तो गुरद्वारा साहब मत्था टेकणगे। ट्रालियां भर भर के संगतां पूरे पंजाब तो बाहरों पंजाब के बाहरों भी आ चुकी है आनंदपुर साहब के। तुसीं कदों आ रहे हो भी मैनूं कमेंट करके दस्सिओ। ये आ गए असीं छौणी दे विच गुरु का बाग, ये बुढ़ा दल वालियां दी छौणी है। देखो ऐन तैयार पर तैयार हो रहे, कितें ऐ ना बजे सैड ते, ओए
ਤੇ ਇਹਨਾਂ ਦਾ ਖਾਣ ਪੀਣ ਦਾ ਵੀ ਪੂਰਾ ਬੰਦੋਬਸਤ ਆ ਦੇਖੋ ਹੈਂ ਅਲੱਗ ਅਲੱਗ ਵਰਾਇਟੀ ਆਈ ਵੀ ਹੈ ਕੋਈ ਚਿੱਟੇ ਰੰਗ ਦੇ ਕਾਲੇ ਰੰਗ ਦੇ ਐਨ ਵਧੀਆ ਵਧੀਆ ਇਹ ਉਮਰਾਂ ਵੀ ਇਹਨਾਂ ਦੀਆਂ ਉਸ ਹਿਸਾਬ ਦੇ ਨਾਲ ਇਹਨਾਂ ਦੇ ਕਢਾਈਆਂ ਹੁੰਦੀਆਂ ਫਿਰ ਹੋਲੇ ਮਹੱਲੇ ਨੂੰ ਜੋ ਮਹੱਲੇ ਵਾਲੇ ਦਿਨ ਫਿਰ ਇਹੀ ਉੱਥੇ ਆਪਣੇ ਕਰਤੱਵ ਦਿਖਾਉਂਦੇ ਆ ਜੀ ਖੇਡਦੇ ਆ ਫਿਰ ਐਂ ਪੂਰੇ ਐਂ ਲਾਈਨ ਦੇ ਵਿੱਚ ਲੱਗੇ ਹੋਏ ਆ ਅਤੇ ਆਪਣੇ ਹੁਣ ਦੇਖੋ ਟਾਈਮ ਟਾਈਮ ਦੇ ਨਾਲ ਇਹਨਾਂ ਖਾਣਾ ਪੀਣਾ ਵੀ ਨਾਲ ਉਹ ਪਿੱਛੇ ਤੋਂ ਦੇਖਿਆ ਜਾਵੇ ਉੱਧਰ ਊਂਠ ਵੀ ਹੈਗੇ ਆ ਬਾਬਾ ਜੀ ਵੀ ਇੱਧਰ ਥਾਂ 'ਤੇ ਇੰਟਰਨੈਸ਼ਨਲ ਜਿਹੜੇ ਗੱਤਕੇ ਮੁਕਾਬਲੇ ਆ ਉਹ ਇੱਥੇ ਹੀ ਹੋਣਗੇ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਪੁੱਜ ਗਏ ਹਾਂ ਹੋਲਾ ਮਹੱਲਾ ਓਲੰਪਿਕ ਖੇਡਾਂ 21 ਮਾਰਚ ਤੋਂ 22 ਮਾਰਚ ਦੋ ਦਿਨ ਚੱਲਣੀਆਂ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਬਹੁਤ ਟਾਈਮ ਬਾਅਦ ਦਰਸ਼ਨ ਦਿਦਾਰੇ ਹੋਏ ਬਸ ਡਿਊਟੀ ਲੱਗੀ ਹੋਲੇ ਦੇ ਡਿਊਟੀ ਲੱਗੀ ਹੋਈ ਇਹ ਵਧੀਆ ਹੋ ਗਿਆ ਓਲੰਪਿਕ ਖੇਡਾਂ ਕਰ ਰਹੇ ਨਾ ਪਹਿਲੀ ਵਾਰ ਹਾਂਜੀ ਪਹਿਲੀ ਵਾਰ ਕਰਵਾ ਰਹੇ ਹੈ ਹਨਾ ਬਹੁਤ ਵਧੀਆ ਇਹਦੇ ਵਿੱਚ ਗੱਤਕੇ ਦੇ ਮੁਕਾਬਲੇ ਹੈ ਹੋਰ ਮੁਕਾਬਲੇ ਦਸਤਾਰਬੰਦੀ ਮੁਕਾਬਲੇ ਹੈ ਜੀ ਤੇ ਇਸ ਤੋਂ ਬਾਅਦ ਆਪਣੇ ਤੀਰ ਅੰਦਾਜ਼ੀ ਵੀ ਹੈਗੇ ਜੀ ਓਕੇ ਪਹਿਲੀ ਵਾਰ ਹੋ ਰਿਹਾ ਨਾ ਬਹੁਤ ਵਧੀਆ ਚੱਲ ਰਿਹਾ ਮਾਹੌਲ ਤੁਸੀਂ ਸੁਣਾਓ ਜੀ ਕਿਵੇਂ ਹੋ ਬਹੁਤ ਟਾਈਮ ਬਾਅਦ ਦਰਸ਼ਨ ਹੋਏ ਤੁਹਾਡੇ ਜੀ ਅੱਜ ਕੱਲ ਅੱਜ ਤੁਸੀਂ ਅੱਜ ਇੱਥੇ ਆਏ ਹੋ ਦੇਖਣ ਲਈ ਦੇਖਣ ਲਈ ਵੀ ਆਏ ਤੇ ਲੋਕਾਂ ਨੂੰ ਦਿਖਾਉਣ ਲਈ ਵੀ ਵੀਡੀਓ ਰਾਈ ਇਸ ਤੋਂ ਬਾਅਦ ਤੁਸੀਂ ਇਹਨੂੰ ਉਹ ਕਰਦੇ ਹੋ ਲਾਈਵ ਕਰਦੇ ਲਾਈਵ ਕਰ ਦੇਣਾ ਅਸੀਂ ਬਿਲਕੁਲ ਸਾਰਿਆਂ ਨੂੰ ਪਤਾ ਲੱਗੇ ਕਿ ਅਨੰਦਪੁਰ ਸਾਹਿਬ 'ਚ ਬਹੁਤ ਵਧੀਆ ਪ੍ਰੋਗਰਾਮ ਬਹੁਤ ਵਧੀਆ ਪ੍ਰੋਗਰਾਮ ਬਹੁਤ ਵਧੀਆ ਬਹੁਤ ਵਧੀਆ ਇਹ ਸਾਰੀ ਦੇਖ ਰੇਖ ਹੈ ਸਾਡੀ ਇਹ ਭਾਜੀ ਕਰ ਰਹੇ ਆ ਤੇ ਨਾਲ ਸਾਰਾ ਕੁਝ ਤੇ ਚਲੋ ਬਹੁਤ ਵਧੀਆ ਲੱਗਿਆ ਮਾਰਾ ਤੁਹਾਡੇ ਦਾ ਅਸੀਂ ਕਰਵਾ ਰਹੇ ਆ ਜੀ ਦਸਤਾਰਬੰਦੀ ਮੁਕਾਬਲਾ ਕਰਾ ਰਹੇ ਆ ਤੇ ਢਾਡੀ ਕੀ ਵਿਸ਼ਰੀ ਕਰਵਾ ਰਹੇ ਆ ਉਹ ਕੋ ਢਾਡੀ ਦੇ ਢਾਡੀਆਂ ਦਾ ਕਦੋਂ ਹੈ ਢਾਡੀਆਂ ਦਾ ਹੁਣੇ ਹੋਊਗਾ ਜੀ ਇਸ ਤੋਂ ਬਾਅਦ ਇਸ ਤੋਂ ਬਾਦ ਠੀਕ ਹੈ ਠੀਕ ਹੈ ਠੀਕ ਹੈ ਇੱਕ ਹੋਰ ਸੈਂਟਰ ਲੋਕਲ ਪਹੁੰਚ ਚੁੱਕੇ ਨੇ ਆਪਾਂ ਵੇਖ ਰਹੇ ਆ ਇਹ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੀਲੇ ਬਾਣਿਆਂ ਦੇ ਵਿੱਚ ਸਜੀਆਂ ਹੋਈਆਂ ਪੀਲੇ ਦਮਾਲੇ ਸਜਾਏ ਹੋਏ ਹੋਲੇ ਮਹੱਲੇ ਦੇ ਓਲੰਪਿਕ ਖੇਡਾਂ ਹੋਣ ਜਾ ਰਹੀਆਂ 21-22 ਮਾਰਚ 2024 ਦੋ ਦਿਨ ਚੱਲਣਗੀਆਂ ਕੀ ਪ੍ਰੋਗਰਾਮ ਇੱਥੇ ਹੈਗਾ ਪਹਿਲਾਂ ਦੇਖੋ ਇੱਥੇ ਤੀਰ ਅੰਦਾਜ਼ੀ ਪ੍ਰੋਗਰਾਮ ਹੈ ਉੱਥੋਂ ਇੱਥੇ ਤੀਰ ਅੰਦਾਜ਼ੀ ਜਿਹੜੇ ਗੇਮਸ ਹੈ ਉਹ ਹੋਣਗੇ ਸਾਰੇ ਹੀ ਖਾਲਸਾ ਹੀ ਗੇਮਾਂ ਹੋਣਗੀਆਂ ਗੱਤਕਾ ਹੋਣਗਾ ਦਸਤਾਰ ਮੁਕਾਬਲੇ ਹੋਣਗੇ ਅਤੇ ਕਵੀਸ਼ਰੀ ਢਾਡੀ ਮੁਕਾਬਲੇ ਸਾਰਾ ਕੁਝ ਹੋਊਗਾ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਨਾਲ ਦੀ ਨਾਲ ਦੱਸਦੇ ਰਹਾਂਗੇ ਉਹ ਦੇਖੋ ਉਹ ਅਰੇ ਬਾਈ ਜੀ ਉਹ ਵੀ ਚੜ ਗਏ ਉੱਪਰ ਵਾਹ ਜੀ ਵਾਹ ਘੋੜਿਆਂ ਦੀਆਂ ਹਾਥੀਆਂ ਦੀਆਂ ਇਹ ਰਾਜੇ ਮਹਾਰਾਜਿਆਂ ਦੀਆਂ ਖੇਡਾਂ ਨੇ ਇਹ ਸ਼ਾਨ ਹੈ ਇਹ ਸ਼ੌਂਕ ਆ ਬੱਲੇ ਇਹਨਾਂ ਦੇ ਬਾਈ ਜੀ ਸਾਡੇ ਉਹ ਉੱਪਰ ਚੜ ਗਏ ਇਹਨਾਂ ਦਾ ਵੀ ਪੂਰੇ ਇਹ ਰਾਊਂਡ ਨਾ ਚਰਨ ਗੰਗਾ ਸਟੇਡੀਅਮ ਦਾ ਇਹ ਨਿਕਾਲਣਗੇ ਇੱਥੋਂ ਖਾਲਸਾ ਜੀ ਓਲੰਪਿਕ ਖੇਡਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਧਾਰਮਿਕ ਸਬਰ ਤੋਂ ਬੂਰ ਮੱਜਦੇ ਤੋਂ ਆਏ ਹੈ ਨਾ ਨੋਇਡਾ ਤੇ 4 ਤਰੀਕ ਨੂੰ ਅੱਛਾ ਜੀ ਅੱਛਾ ਉੱਥੇ ਵੀ ਲਾਇਆ ਤੋ ਸਾਸ ਨਾਲ ਉਹ ਤਾਂ ਪਹਿਲਾਂ ਮੈਂ ਗਈ ਸੀ ਪ੍ਰਗਤੀ ਮੈਦਾਨ ਦਿੱਲੀ ਅੱਛਾ ਜੀ ਉਸ ਤੋਂ ਨਾ ਗੁਜਰਾਤ ਸੂਰਤ ਅੱਛਾ ਅਰੇ ਪੂਰੇ ਪੂਰੇ ਇੰਡੀਆ ਦੇ ਵਿੱਚ ਜਾਂਦੇ ਤੁਸੀਂ ਜੀ ਸਾਰੇ ਇੰਡੀਆ ਤੇ ਹੁਣ ਤੁਸੀਂ ਅਨੰਦਪੁਰ ਸਾਹਿਬ ਆਏ ਅਨੰਦਪੁਰ ਸਾਹਿਬ ਤੋਂ ਗੇਂਦੇ ਦੇ ਫੁੱਲ ਤੋਂ ਕਲਰ ਕਰਕੇ ਔਰਗੈਨਿਕ ਤੇ ਫਿਰ ਉੱਤੇ ਕਢਾਈ ਕਰੀ ਅੱਛਾ ਜੀ ਆਪੇ ਇਹ ਕਲਰ ਕਰਿਆ ਗੇਂਦੇ ਦੇ ਫੁੱਲ ਤੋਂ ਔਰਗੈਨਿਕ ਇਹ ਤੁਸੀਂ ਆਪ ਕਰਦੇ ਕਿੰਨਾ ਟਾਈਮ ਲੱਗ ਜਾਂਦਾ ਫਿਰ ਇਹਨੂੰ ਬਸ ਜਾਨੀ ਇੱਕ ਦਿਨ ਚ ਕਲਰ ਕਰਤਾ ਤਾਂ ਫਿਰ ਸੁੱਕਿਆ ਦੂਜੇ ਦਿਨ ਮੈਂ ਕਢਾਈ ਕਰਤੀ ਅੱਛਾ ਜੀ ਇੱਧਰ ਦੇਖ ਇੰਪੀਆ ਸਾਹਿਬ ਕਿੰਨੀ ਸੋਹਣੀ ਸੋਹਣੀ ਫੁਲਕਾਰੀ ਹੈ ਤਾਂ ਕੈਨੇਡਾ ਅਮਰੀਕਾ ਤੇ ਬਹੁਤ ਆਰਡਰ ਆਉਂਦੇ ਆ ਅੱਛਾ ਲਾ ਪ੍ਰਦਰਸ਼ਨ ਦੇ ਵਿੱਚ ਇਹ ਵੀ ਬੈਗ ਹੈ ਸਾਰਾ ਕੁਝ ਹੈਂਡਮੇਡ ਹੈ ਬਹੁਤ ਵਧੀਆ ਇਹ ਹੋਰ ਵੀ ਦੇਖਣ ਆਉਂਦੇ ਆ ਬਾਈ ਤੁਸੀਂ ਕੀ ਕਹੋਗੇ ਜਿਹੜਾ ਆਪ ਪ੍ਰੋਗਰਾਮ ਕਿਤੇ ਇਹਨਾਂ ਨੇ ਤੁਸੀਂ ਵਧੀਆ ਜੀ ਬਹੁਤ ਵਧੀਆ ਮਤਲਬ ਕਿ ਆਪਣੇ ਜਿਹੜੇ ਸੈਲਫ ਹੈਲਪ ਗਰੁੱਪ ਹੈ ਪਿੰਡਾਂ 'ਚ ਪ੍ਰਮੋਟ ਹੁੰਦੇ ਆ ਵਧੀਆ ਕਰ ਰਹੇ ਆ ਪਿੰਡਾਂ ਦੇ ਜਿਹੜੇ ਆਪਣੇ ਲੇਡੀਜ਼ ਵਗੈਰਾ ਹੈਗੇ ਇਹਨਾਂ ਨੂੰ ਰੋਜ਼ਗਾਰ ਮਿਲਦਾ ਹੈ ਠੀਕ ਹੈ ਜੀ ਤੇ ਚਲੋ ਦਸਤਾਰ ਮੁਕਾਬਲੇ ਸ਼ੁਰੂ ਹੋ ਗਏ ਜੀ ਬਾਬੇ ਦੇ ਵਾਹਿਗੁਰੂ ਦਾ ਨਾਮ ਲੈ ਕੇ
ਤੇ ਦਸਤਾਰ ਮੁਕਾਬਲੇ ਸ਼ੁਰੂ ਹੋ ਗਏ। ਬਹੁਤ ਬੱਚੇ ਇਹ 14 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਅਤੇ ਜਿਹੜੇ ਬੀਬੀਆਂ ਵਾਸਤੇ ਕੋਈ ਉਮਰ ਨਹੀਂ ਹੈ ਅਤੇ ਬੱਚਿਆਂ ਵਾਸਤੇ ਜਿਹੜੇ ਮੇਲ ਹੈ 14 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਉਹ ਦਸਤਾਰ ਮੁਕਾਬਲੇ ਚੱਲ ਰਹੇ ਆ ਅਤੇ ਸਾਹਮਣੇ ਇੱਕ ਸ਼ੀਸ਼ਾ ਵੀ ਰੱਖਿਆ ਹੈ ਅਤੇ ਨਾਲੇ ਬਾਜ ਵੀ ਹੈ ਦਸਤਾਰ ਨੂੰ ਹੋਰ ਸਾਫ਼ ਸੁਥਰਾ ਕਰਨ ਵਾਸਤੇ ਪ੍ਰਮੋਟ ਕਰਦੇ ਇਹੋ ਜਿਹੇ ਮੁਕਾਬਲੇ ਹੋਣੇ ਚਾਹੀਦੇ ਹੈ। ਸਾਹਮਣੇ ਜਿਹੜੇ ਜੱਜ ਸਮਾਨ ਸਾਹਮਣੇ ਬੈਠੇ ਆ ਟੀਚਰ ਵੀ ਮਿਲੇ ਸੀ 10 to 12 ਮਿੰਟ ਇਹਨਾਂ ਨੂੰ ਦਸਤਾਰ ਸਜਾਉਣ ਵਾਸਤੇ ਅਤੇ ਪੂਰੇ ਆਪਣੇ ਦਸਤਾਰ ਸਜਾ ਲਈਏ ਸਾਰਿਆਂ ਨੇ ਅਤੇ ਨਾਮ ਹੁਣ ਇੱਥੇ ਲਿਖਾਉਣਗੇ ਅਤੇ ਦੇਖਦੇ ਹਾਂ ਹੁਣ ਕੌਣ ਫਸਟ ਸੈਕਿੰਡ ਥਰਡ ਆਉਂਦਾ ਹੈ। ਜੱਜ ਸਾਹਿਬਾਨ ਸਾਹਮਣੇ ਬੈਠੇ ਇਹ ਵੀ ਬਹੁਤ ਵਧੀਆ ਇੱਕ ਉਪਰਾਲਾ ਹੈ ਦਸਤਾਰ ਮੁਕਾਬਲੇ ਦਾ ਇਹਦੇ ਉਤਸ਼ਾਹ ਲਈ ਇਹ ਮੁਕਾਬਲੇ ਇਹੋ ਜਿਹੇ ਹੋਣੇ ਚਾਹੀਦੇ ਆ। ਦੇਖੋ ਛੋਟੀ ਛੋਟੀਆਂ ਉਮਰਾਂ 10 to 12 ਸਾਲ ਦੀਆਂ ਬੱਚੇ ਐਨ ਬਣਾ ਰਹੇ ਹਨ ਵਧੀਆ। ਕਿੱਦਾਂ ਲੱਗੇ ਮੁਕਾਬਲਾ ਕਰਕੇ ਇਹ ਵਧੀਆ ਲੱਗਿਆ ਨਾ ਕਿਉਂ ਕਿੰਨੇ ਟਾਈਮ ਤੋਂ ਬੰਦਾ ਵੱਗ ਇਹ 2 ਮਹੀਨੇ 'ਚ ਬਣ ਹੈ ਨਾ ਵਧੀਆ ਹੈ ਨਾ। ਕਿਹੜੀ ਕਲਾਸ ਪੜ੍ਹਦਾ ਕਿਹੜੀ ਸਕੂਲ ਕਿਹੜੀ ਸਕੂਲ ਦੱਸ ਕਿਆ ਨਾਮ ਹੈ ਗੁਰਬੀਰ। ਹੋਲਾ ਮਹੱਲਾ ਓਲੰਪਿਕ ਖੇਡਾਂ 2024 ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਰੰਭ ਹੋ ਚੁੱਕੀਆਂ ਹੈ ਜੀ। ਸਾਹ ਤੁਹਾਡੀ ਬਹੁਤ ਵਧੀਆ ਲੱਗੀ ਸਾਨੂੰ ਅੱਗੇ ਵੀ ਦੇਖੋ ਅਤੇ ਪਿੱਛੋਂ ਵੀ ਐਨ ਪੂਰਾ ਕਵਰ ਹੋਇਆ ਪਿਆ। ਕਿੰਨੇ ਮਿੰਟ 'ਚ ਮੰਨ ਲਏ ਤੁਸੀਂ ਉੱਦਾਂ 10 ਮਿੰਟ 'ਚ ਕਿਆ ਆ ਕਿੰਨੇ ਮੀਟਰ ਦੀ ਹੈ 7.5। ਅੱਛਾ ਤੁਸੀਂ ਕਿਹੜੀ ਕਲਾਸ ਪੜ੍ਹਦੇ ਫਿਰ 8ਵੀਂ 'ਚ ਕਿਹੜੇ ਸਕੂਲ ਤੀਰ ਅੰਦਾਜ਼ੀ ਦਾ ਜਿਹੜਾ ਮੁਕਾਬਲਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਜੀ। ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਲਾਈਵ ਅਤੇ ਇੱਥੋਂ ਤੀਰ ਮਾਰਨਗੇ ਉਹ ਉੱਥੇ ਤੱਕ ਜਿਹੜੇ ਉਹ ਨਿਸ਼ਾਨਾ ਹੈ ਉਹ ਨੇੜੇ ਹੈ ਉਹ ਉਸ ਤੋਂ ਦੂਰ ਹੈ ਉਸ ਤੋਂ ਦੂਰ ਹੈ। ਹੋਲੇ ਮਹੱਲੇ ਦੇ ਵਿੱਚ ਖਾਲਸਾਈ ਓਲੰਪਿਕ ਖੇਡਾਂ ਦੇਖੀਆਂ ਬਹੁਤ ਵਧੀਆ ਲੱਗਿਆ। ਇਹਦੇ ਵਿੱਚ ਗੱਤਕੇ ਮੁਕਾਬਲੇ ਹੋਏ ਦਸਤਾਰ ਮੁਕਾਬਲੇ ਹੋਏ ਤੀਰ ਅੰਦਾਜ਼ੀ ਦੇ ਹੋਏ ਬਹੁਤ ਵਧੀਆ ਲੱਗਿਆ ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਹੋਲੇ ਮਹੱਲੇ ਦੇ ਵਿੱਚ ਅਸੀਂ ਇਹ ਬਲੌਗ ਪਾਉਂਦੇ ਰਹਾਂਗੇ ਅਤੇ ਜਿਹੜੇ ਹਜੇ ਤੱਕ ਨਹੀਂ ਆਏ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ 'ਤੇ ਇਸ ਵਾਰ ਜ਼ਰੂਰ ਆਇਓ ਜੀ।